सतनाम श्री वाहे गुरु साहेब जियो। परम सम्मान योग गुरु रूप गुरु खालसा साह संगत जी, वाहे गुरु जी का खालसा, वाहे गुरु जी की फतेह। पूरे सतगुरु श्री गुरु अमरदास जी सिखी दा मार्ग प्रगट कर रहे सन। बहुत संगतां नूं दर्शन दे के उन्हां दियां इच्छावां पूरियां कर रहे सन। एक दिन भाई बल्लू ने खड़े होकर बेनती कीती, हे प्रभु जी, हे सच्चे पातशाह जी, तुसी सिखां दी पीड़ा नूं दूर करन वाले हो। चार जातां दे सारे लोग इस नगर विच वसण वास्ते आए हन, पूरे घर बने नहीं हन, इस करके इह लोग बहुत व्याकुल हो गए हन। आप जी दे चरणा दे भरोसे यह आके वसे हन। सुंदर घर दे बगैर सुख प्राप्त नहीं हुंदा। जे आप जी दी हुण किरपा होवे तां सारे घर उसारे जाण, तां कि इस्त्री मनुख सुख पा के अपने परिवारां विच रह सकण। होर सारियां वस्तां प्राप्त हन, पर इमारती लकड़ी नहीं मिलदी। लंबी दियार दी लकड़ी बगैर होर घरां दी किवें उसारी होवे। साध संगत जी, जिवें कि आप जी नूं पता ही है कि सच्चे पातशाह श्री गुरु अमरदास जी गोइंदवाल साहब दी उसारी कर रहे सन, इसलिए उस वक्त उन्हां नूं बहुत लकड़ दी जरूरत पै गई सी। सो ओह सारे आप जी दी शरण आए हन। उन्हां नूं होर किसे ते विश्वास नहीं, सदा काठ बारे गल्लां करदे रहिंदे हन, पर आप जी दे पास नहीं आउंदे। यह सुन के सतगुरु जी बहुत प्रसन्न होए अते दिलासा दे के कहा, हुण बहुत लकड़ी आवेगी, वह हुण अपने घर उसार लैण। गुरु जी दे भरा दा एक पुत्तर सी जिसका नाम सावन मल सी। उसनू अपने पास बुला के सुखां दे घर भाव गुरु जी बोले, जिथे हरिपुर राजे का राज है उत्थे जाओ। लंबी दियार दे जो गठे हैं वह अपने नगर गोइंदवाल लै के आओ। उस लकड़ दे बेड़े बना के दरिया ब्यास विच सुट दियो। जाओ, हुण देर ना करो, छेती उत्थे जाओ। जद लकड़ दे बेड़े इत्थे आउणगे तां साडे मर्द उन्हां नूं दरिया विचों कढ लैणगे। फिर उस इमारती लकड़ नूं लै के अपने वसण वास्ते घर बना लैणगे। यह सुन के भाई सावन मल दोवें हथ जोड़ के बोलिया, धन तो बगैर लकड़ किवें आवेगी? कोई मनुख भी मेरे नाल नहीं भेज रहे हो, इकला उत्थे जा के मैं की उपा करांगा? ओ पहाड़ी लोग मेरा कहा किवें मनणगे? पहाड़ी लोग गुर महिमा जानते नहीं। मैं लकड़ दे बेड़े किवें लिआउण दा यतन करांगा? जिस तरह तुसी मैनू समझाओ उस तरह मैं लैके आवां। जे मेरे विच कोई करामात होवे तां मैं राजे नूं जा के विखावां, फिर उस देश नूं सिख बनावा ते सारे मेरी आग्या दी पालना करन। फिर बहुत दियार जिन्नी आपने कही है लै के आवां। यह सुन के श्री गुरु अमरदास जी उस दे आशय नूं समझ के बोले, जिस तरह तू चित विच चाहुंदा है उस तरह ही तेरे पासों हो जाएगा। जद भाई सावन मल दी माँ ने अपने कन्नां नाल इह गल सुनी तां उह दिल विच बहुत डर गई, क्योंकि उह अपने पुत नूं बहुत प्यार करती सी। उस दे हाथ पैर कंबण लगे ते दिल धड़कन लगा, ते चल के सतगुरु जी दे पास आ गई ते इस तरह बोली, खड़ी हो के हाथ जोड़ के कंबदी होई कहण लगी, मेरा केवल एक पुत है। पहाड़ां ते बहुत डैणा रहिंदियां हन, मैं बहुत वार सुनिया है मेरे पुत दा कलेजा कढ के खा जाणगियां। उस स्थान नूं एक परदेस ही समझो। जद उसके प्राणा नूं नुकसान पुजेगा तो किसी प्रकार की सहायता भी कम नहीं आएगी। मैनू एक पुत वाली जान के मेरे उत्ते अपनी दया करो, जिस कारण यह जिंदा रहे अते मैनू अधिक सुख प्राप्त होवे। इस नूं पछाण नहीं है, खोटी चाल वालियां डैणा इस नूं भरमा लैणगियां, फिर किवें वापस घर नूं आएगा जिथे बहुत विघन हन। पुत्र दे प्यार विच भिजे होए डर वाले शब्द सुन के कृपा दे भंडार भाव गुरु जी मुस्कुराए अते बहुत कुछ कह के
ਉਸ ਨੂੰ ਪਰਵਾਸਾ ਦਿੱਤਾ। ਤੇਰੇ ਪੁੱਤਰ ਨੂੰ ਭੂਤਾਂ ਪ੍ਰੇਤਾਂ ਤੋਂ ਕੋਈ ਭੈ ਨਹੀਂ ਹੈ, ਡੈਣਾ ਵਿਚਾਰੀਆਂ ਕੀ ਕਰਨਗੀਆਂ? ਇਸ ਵਿੱਚ ਇਤਨਾ ਵੱਡਾ ਬਲ ਉਤਪੰਨ ਹੋਇਆ ਹੈ। 52 ਵੀਰ ਅਤੇ ਜੋਗਣੀਆਂ ਇਸ ਦੀ ਆਗਿਆ ਮੰਨਦੀਆਂ ਹਨ। ਸਾਰੇ ਦੇਵਤੇ ਅਤੇ ਦੈਂਤ ਇਸ ਨੇ ਜਿੱਤ ਲਏ ਹਨ, ਜਿਹੜੇ ਇਸ ਦਾ ਭਾਰੀ ਡਰ ਮੰਨਦੇ ਹਨ। ਇਸ ਵਿੱਚ ਮਹਾਨ ਸ਼ਕਤੀ ਆ ਗਈ ਹੈ, ਤੈਨੂੰ ਬਿਲਕੁਲ ਡਰਨਾ ਨਹੀਂ ਚਾਹੀਦਾ। ਇਹ ਸੁਣ ਕੇ ਸਾਵਨ ਮੱਲ ਦੇ ਮਾਤਾ ਜੀ ਕੁਝ ਪਰਵਾਸਾ ਕਰਕੇ ਅਤੇ ਦੀਨ ਬਣ ਕੇ ਘਰ ਨੂੰ ਚਲੇ ਗਏ। ਫਿਰ ਗੁਰੂ ਜੀ ਨੇ ਸਾਵਨ ਮੱਲ ਨੂੰ ਬੁਲਾ ਕੇ ਆਪਣੇ ਪਾਸ ਬਿਠਾਇਆ ਅਤੇ ਹੱਥ ਸਾਫ ਕਰਨ ਵਾਲਾ ਇੱਕ ਰੁਮਾਲ ਗੁਰੂ ਜੀ ਨੇ ਉੱਪਰ ਚੁੱਕਿਆ। ਫਿਰ ਸਾਵਨ ਮੱਲ ਨੂੰ ਸਮਝਾ ਕੇ ਉਸ ਨੂੰ ਦੇ ਦਿੱਤਾ ਅਤੇ ਕਿਹਾ, ਇਸ ਰੁਮਾਲ ਵਿੱਚ ਬਹੁਤ ਵੱਡੀ ਕਰਾਮਾਤ ਹੈ। ਜੇ ਚਾਹੋ ਕਿ ਕਿਸੇ ਨੂੰ ਮਾਰਨਾ ਹੈ ਤਾਂ ਉਹ ਮਰ ਜਾਏਗਾ, ਜੇ ਚਾਹੋ ਮਰੇ ਹੋਏ ਨੂੰ ਜਿਉਂਦਾ ਕਰਾਂ ਤਾਂ ਉਹ ਜੀ ਪਵੇਗਾ। ਜਿਸ ਗੱਲ ਦੀ ਵੀ ਚਿੱਤ ਵਿੱਚ ਚਾਹ ਹੋਵੇ ਇਸ ਰੁਮਾਲ ਪਾਸੋਂ ਲੈ ਲਵੋ, ਸਾਰੇ ਦੇਵਤੇ ਅਤੇ ਦੈਂਤ ਆਦਰ ਕਰਨਗੇ। ਜੋ ਵੀ ਚਾਹ ਹੋਵੇ ਕਹਿ ਦਿਓ। ਇਹ ਕਰਾਮਾਤ ਦੀ ਥੈਲੀ ਹੈ, ਸ਼ੰਕਾ ਰਹਿਤ ਹੋ ਕੇ ਇਸ ਗੱਲ ਨੂੰ ਮੰਨੋ। ਪਹਿਲਾਂ ਉਸ ਦੇਸ਼ ਵਿੱਚ ਆਪਣੇ ਸਿੱਖ ਬਣਾਓ, ਫਿਰ ਆਪਣਾ ਕੰਮ ਉਹਨਾਂ ਨੂੰ ਦੱਸੋ। ਪਹਾੜੀਏ ਵਿਚਾਰੇ ਕੌਣ ਹਨ ਜਿਹੜੇ ਤੇਰੀ ਆਗਿਆ ਨਹੀਂ ਮੰਨਣਗੇ? ਤਿੰਨਾਂ ਲੋਕਾਂ 'ਤੇ ਤੇਰਾ ਹੁਕਮ ਚੱਲੇਗਾ, ਕੋਈ ਵੀ ਤੇਰੀ ਆਗਿਆ ਨੂੰ ਮੋੜੇਗਾ ਨਹੀਂ। ਭਾਈ ਸਾਵਨ ਮੱਲ ਰੁਮਾਲ ਨੂੰ ਲੈ ਕੇ ਦਿਲ ਵਿੱਚ ਬਹੁਤ ਖੁਸ਼ ਹੋਇਆ। ਹੱਥ ਜੋੜ ਕੇ ਬੋਲਿਆ, ਹੇ ਪ੍ਰਭੂ ਜੀ, ਹੁਣ ਸਾਰਾ ਕੰਮ ਬਣ ਜਾਏਗਾ। ਪਹਾੜੀਏ ਕਰਾਮਾਤ ਵੇਖ ਕੇ ਮੰਨ ਜਾਣਗੇ। ਜਦ ਰੁਮਾਲ ਨੂੰ ਲੈ ਕੇ ਆਪਣੇ ਸਿਰ ਉੱਤੇ ਰੱਖਿਆ ਤਾਂ ਸਾਰੇ ਕਪਾਟ ਖੁੱਲ੍ਹ ਗਏ। ਸਾਰੀਆਂ ਸਿੱਧੀਆਂ ਨੂੰ ਅੱਗੇ ਖੜੀ ਵੇਖਿਆ ਅਤੇ ਵੱਡਾ ਠਾਠ ਬਣ ਗਿਆ। ਨਮਸਕਾਰ ਕਰਕੇ ਆਪਣੇ ਘਰ ਮਾਤਾ ਜੀ ਅਤੇ ਹੋਰ ਪਰਿਵਾਰ ਨੂੰ ਮਿਲਣ ਵਾਸਤੇ ਚਲੇ ਗਿਆ। ਸਾਰਿਆਂ ਨੂੰ ਜਾ ਕੇ ਇਹ ਕਹਿ ਕੇ ਧੀਰਜ ਦਿੱਤਾ, ਮੈਨੂੰ ਵੱਡਾ ਆਸਰਾ ਮਿਲਿਆ ਹੈ, ਹੁਣ ਮਨ ਵਿੱਚ ਕੋਈ ਚਿੰਤਾ ਨਾ ਕਰੋ, ਮੈਨੂੰ ਬਹੁਤ ਉੱਚੀ ਪਦਵੀ ਮਿਲੀ ਹੈ। ਪਰਿਵਾਰ ਨੂੰ ਛੱਡ ਕੇ ਫਿਰ ਆਪਣੇ ਰਸਤੇ ਪੈ ਗਿਆ। ਹੌਲੀ ਹੌਲੀ ਚੱਲਦਾ ਸਾਰੇ ਰਸਤੇ ਪਾਰ ਕਰ ਗਿਆ ਅਤੇ ਹਰੀਪੁਰ ਸ਼ਹਿਰ ਦੇ ਨੇੜੇ ਪਹੁੰਚ ਗਿਆ। ਉੱਥੇ ਜਾ ਕੇ ਸੁੰਦਰ ਪਹਾੜਾਂ ਨੂੰ ਵੇਖਿਆ। ਉੱਥੇ ਸੁੰਦਰ ਵਨ, ਬਾਗ ਅਤੇ ਚਾਰ ਚੁਫੇਰੇ ਹਰਿਆਵਲ ਸੀ। ਪੱਤੇ, ਫਲ, ਫੁੱਲਾਂ ਦੇ ਸਮੂਹ ਭਾਈ ਸਾਵਨ ਮੱਲ ਨੇ ਵੇਖੇ। ਨਿਰਮਲ ਜਲ ਅਤੇ ਪਹਾੜੀ ਫੁਹਾਰੇ ਚੱਲ ਰਹੇ ਸਨ ਅਤੇ ਅਨੇਕਾਂ ਪੰਛੀ ਉੱਥੇ ਰਹਿ ਰਹੇ ਸਨ। ਕਈ ਤਰ੍ਹਾਂ ਦੇ ਮਨੁੱਖ ਅਤੇ ਇਸਤਰੀਆਂ ਉੱਥੇ ਘੁੰਮ ਫਿਰ ਰਹੀਆਂ ਸਨ ਅਤੇ ਕਾਫੀ ਸੁੰਦਰ ਇਸਤਰੀਆਂ ਉਸ ਦੇਸ਼ ਵਿੱਚ ਵਸ ਰਹੀਆਂ ਸਨ। ਧਰਤੀ ਉੱਤੇ ਉਸ ਦੇਸ਼ ਵਰਗਾ ਹੋਰ ਕੋਈ ਵੀ ਦੇਸ਼ ਨਹੀਂ ਹੈ। ਰਾਜੇ ਦੀ ਰਾਜਧਾਨੀ ਵਿੱਚ ਰਹਿ ਰਹੇ ਸਾਰੇ ਮਨੁੱਖ ਧਨਵਾਨ ਸਨ। ਉਸ ਸਥਾਨ ਦੀ ਵੱਡੀ ਸੁੰਦਰਤਾ ਵੇਖ ਕੇ ਭਾਈ ਸਾਵਨ ਮੱਲ ਮਹਿਲਾਂ ਦੇ ਨੇੜੇ ਪਹੁੰਚ ਗਿਆ। ਉਸਨੇ ਆਪਣੇ ਕੰਨਾਂ ਨਾਲ ਸੁਣਿਆ ਕਿ ਰੋਣ ਦੀ ਬੜੀ ਉੱਚੀ ਆਵਾਜ਼ ਆ ਰਹੀ ਹੈ। ਸੈਂਕੜੇ ਲੋਕਾਂ ਨੇ ਮਿਲ ਕੇ ਹਾਹਾਕਾਰ ਮਚਾਈ ਹੋਈ ਹੈ। ਇੱਕ ਮਰਦ ਨੂੰ ਪੁੱਛਿਆ, ਕੀ ਹੋਇਆ, ਲੋਕ ਕਿਉਂ ਰੋ ਰਹੇ ਹਨ? ਸਾਰਾ ਨਗਰ ਦੁਖੀ ਹੈ ਅਤੇ ਸਾਰਿਆਂ ਦੇ ਹਿਰਦੇ ਬੜੇ ਦੁੱਖ ਨਾਲ ਭਰੇ ਹੋਏ ਹਨ। ਕਿਹੜਾ ਐਡਾ ਵੱਡਾ ਵਿਘਨ ਪਿਆ ਹੈ? ਸਾਰੇ ਨਰ ਨਾਰੀ ਵਿਆਕੁਲ ਹਨ, ਕੋਈ ਵੀ ਖੁਸ਼ ਨਜ਼ਰ ਨਹੀਂ ਆ ਰਿਹਾ, ਸਾਰੇ ਇੱਕੋ ਜਿਹੇ ਦੁਖੀ ਦਿਖਾਈ ਦੇ ਰਹੇ ਹਨ। ਤਦ ਉਸ ਮਰਦ ਨੇ ਸਾਰਾ ਹਾਲ ਸੁਣਾਇਆ। ਜਿਹੜਾ ਨਗਰ ਦਾ ਰਾਜਾ ਹੈ ਉਸਦਾ ਇੱਕੋ ਇੱਕ ਪੁੱਤਰ ਸੀ ਜਿਹੜਾ ਬਹੁਤ ਹੀ ਸੁੰਦਰ ਸੀ, ਹਲੇ ਜਵਾਨ ਹੀ ਹੋਣ ਲੱਗਾ ਸੀ। ਜਿਸ ਨੂੰ ਵੇਖ ਕੇ ਰਾਜਾ ਜਿਉਂਦਾ ਸੀ, ਉਹ ਵੱਡੀ ਮਹਾਰਾਣੀ ਦਾ ਵੀ ਪਿਆਰਾ ਸੀ। ਅੱਜ ਉਸਦੀ ਮੌਤ ਹੋ ਗਈ ਹੈ, ਇਸ ਕਰਕੇ ਸਾਰੇ ਲੋਕ ਵਿਆਕੁਲ ਹੋ ਗਏ ਹਨ। ਰਾਜੇ ਨੇ ਪੱਗ ਲਾ ਦਿੱਤੀ ਹੈ, ਸਿਰ ਪਿੱਟਦਾ ਹੈ, ਕੋਈ ਸੋਝੀ ਨਹੀਂ ਰਹੀ ਹੈ ਅਤੇ ਬੇਹੋਸ਼ ਹੋ ਗਿਆ ਹੈ। ਉਸ ਤਰ੍ਹਾਂ ਰਾਣੀ ਵੀ ਵੱਡੀ ਆਤੁਰ ਹੋਈ ਹੈ ਅਤੇ ਹਿਰਦਾ ਭਾਰੀ ਦੁੱਖ ਨਾਲ ਭਰਿਆ ਪਿਆ ਹੈ। ਜੇ ਰਾਜਾ ਇੰਨਾ ਦੁਖੀ ਹੋਵੇ ਫਿਰ ਪ੍ਰਜਾ ਕਿਵੇਂ ਪ੍ਰਸੰਨ ਹੋਵੇ? ਸਾਰਿਆਂ ਦੇ ਹਿਰਦੇ ਅਫਸੋਸ ਵਿੱਚ ਡੁੱਬੇ ਹੋਏ ਹਨ। ਰਾਜਾ ਸੁਖੀ ਹੋਵੇ ਤਾਂ ਪ੍ਰਜਾ ਸੁਖੀ ਹੁੰਦੀ ਹੈ, ਰਾਜਾ ਦੁਖੀ ਹੋਵੇ ਤਾਂ ਪ੍ਰਜਾ ਦੁਖੀ ਹੁੰਦੀ ਹੈ। ਇਸ ਤਰ੍ਹਾਂ ਸਾਰੇ ਮਨੁੱਖ ਵਿਆਕੁਲ ਹੋ ਰਹੇ ਹਨ, ਰੋਣ ਦਾ ਸ਼ਬਦ ਉਠਾ ਰਹੇ ਹਨ, ਭਾਵ ਵਰਲਾਪ ਕਰ ਰਹੇ ਹਨ।
ਇਹ ਸੁਣ ਕੇ ਭਾਈ ਸਾਵਨ ਮੱਲ ਨੇ ਚਿੱਤ ਵਿੱਚ ਸੋਚਿਆ ਕਿ ਇਹ ਕਰਾਮਾਤ ਵਿਖਾਉਣ ਦਾ ਅਸਲ ਥਾਂ ਹੈ। ਰਾਜੇ ਦਾ ਇੱਕ ਲੜਕਾ ਜ਼ਿੰਦਾ ਕਰਨ ਨਾਲ ਸਾਰੇ ਲੋਕ ਮੇਰੀ ਚਰਨੀ ਲੱਗਣਗੇ, ਸਾਰੇ ਪ੍ਰੇਮ ਧਾਰਨ ਕਰਕੇ ਮੇਰੇ ਸੇਵਕ ਹੋਣਗੇ ਅਤੇ ਸਾਰੇ ਸੇਵਾ ਕਰਨਗੇ। ਇਸ ਤੋਂ ਚੰਗੀ ਹੋਰ ਕੋਈ ਵਿਧੀ ਹੱਥ ਨਹੀਂ ਆਉਣੀ। ਸਾਧ ਸੰਗਤ ਜੀ ਜਿਹੜੇ ਮਹਾਂਪੁਰਸ਼ ਬ੍ਰਹਮ ਗਿਆਨੀ ਹੁੰਦੇ ਹਨ ਉਹਨਾਂ ਕੋਲ ਸਾਰੀਆਂ ਕਰਾਮਾਤਾਂ ਹੁੰਦੀਆਂ ਹਨ, ਪਰ ਉਹ ਮਨੁੱਖਤਾ ਦੇ ਭਲੇ ਵਾਸਤੇ ਉਹਨਾਂ ਦਾ ਇਸਤੇਮਾਲ ਕਰਦੇ ਹਨ। ਕਿਸੇ ਦੇ ਬੁਰੇ ਜਾਂ ਆਪਣੇ ਫਾਇਦੇ ਵਾਸਤੇ ਇਹਨਾਂ ਕਰਾਮਾਤਾਂ ਦਾ ਇਸਤੇਮਾਲ ਨਹੀਂ ਕਰਦੇ। ਇਸੇ ਪ੍ਰਕਾਰ ਸ਼੍ਰੀ ਗੁਰੂ ਅਮਰਦਾਸ ਜੀ ਨੇ ਲੋਕਾਂ ਦੀ ਭਲਾਈ ਹਿੱਤ ਭਾਈ ਸਾਵਨ ਮੱਲ ਨੂੰ ਇਹ ਰੁਮਾਲ ਦੇ ਕੇ ਭੇਜਿਆ ਸੀ ਤਾਂ ਕਿ ਜ਼ਰੂਰਤ ਵੇਲੇ ਇਸ ਤੋਂ ਕੰਮ ਲੈ ਸਕੇ। ਸੋ ਇਸ ਤਰ੍ਹਾਂ ਭਾਈ ਸਾਵਨ ਮੱਲ ਦਿਲ ਵਿੱਚ ਪ੍ਰਸੰਨ ਹੋ ਕੇ ਰਾਜੇ ਦੇ ਮਹਿਲਾਂ ਦੇ ਸਾਹਮਣੇ ਦਰਵਾਜ਼ੇ 'ਤੇ ਚਲਾ ਗਿਆ, ਜਿੱਥੇ ਰਾਣੀ ਕੂੰਜਾਂ ਵਾਂਗ ਘੁਰਲਾ ਰਹੀ ਸੀ, ਆਪਣੇ ਸਿਰ ਦੇ ਵਾਲ ਪੁੱਟ ਰਹੀ ਸੀ ਅਤੇ ਕੱਪੜਿਆਂ ਨੂੰ ਵੀ ਸੰਭਾਲ ਨਹੀਂ ਸੀ ਰਹੀ। ਹੱਥਾਂ ਦੀਆਂ ਤਲੀਆਂ ਨੂੰ ਮੂੰਹ ਸਿਰ 'ਤੇ ਪੱਟਾਂ ਨੂੰ ਮਾਰਦੀ ਹੋਈ ਪਿੱਟ ਰਹੀ ਸੀ, ਅੱਤ ਦੁਖੀ ਹੋ ਕੇ ਵਿਰਲਾਪ ਕਰ ਰਹੀ ਸੀ ਅਤੇ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਜਿੱਥੇ ਕਿੱਥੇ ਹਾਹਾਕਾਰ ਮਚੀ ਹੋਈ ਸੀ ਅਤੇ ਉੱਚੀ ਉੱਚੀ ਰੋਣ ਦੀ ਆਵਾਜ਼ ਆ ਰਹੀ ਸੀ। ਰਾਜਾ ਮਹਾਵਿਆਕੁਲ ਹੋ ਕੇ ਬੇਹੋਸ਼ ਪਿਆ ਸੀ ਅਤੇ ਮੰਤਰੀ ਵਿਰਲਾਪ ਕਰ ਰਹੇ ਸਨ। ਆਪਸ ਵਿੱਚ ਕੋਈ ਵੀ ਕਿਸੇ ਨੂੰ ਧੀਰੇ ਹੀ ਨਹੀਂ ਸੀ ਦੇ ਰਿਹਾ, ਸਾਰੇ ਇੱਕੋ ਜਿਹਾ ਦੁੱਖ ਪਾ ਰਹੇ ਸਨ। ਕਈ ਧਰਤੀ 'ਤੇ ਲੇਟ ਕੇ ਮਰੇ ਹੋਏ ਦੇ ਗੁਣ ਯਾਦ ਕਰ ਰਹੇ ਸਨ। ਰਾਜਕੁਮਾਰ ਦੀ ਸ਼ਕਲ ਬਹੁਤ ਸੁੰਦਰ ਸੀ ਅਤੇ ਸਾਰਿਆਂ ਨੂੰ ਉਹ ਸੁੱਖ ਦਿੰਦੇ ਸਨ। ਰਾਜੇ, ਰਾਣੀ, ਪਰਜਾ ਅਤੇ ਵਜ਼ੀਰਾਂ ਸਾਰਿਆਂ ਦਾ ਉਹ ਇੱਕ ਆਸਰਾ ਸੀ ਜਿਹੜਾ ਕਿ ਪ੍ਰਭੂ ਨੂੰ ਚੰਗਾ ਨਹੀਂ ਲੱਗਾ ਹੈ। ਸਾਰਿਆਂ ਨੂੰ ਅੱਤ ਦੁਖੀ ਵੇਖ ਕੇ ਭਾਈ ਸਾਵਨ ਮੱਲ ਦੇ ਮਨ ਵਿੱਚ ਦਇਆ ਆਈ ਅਤੇ ਆਪਣੇ ਸਵਾਰਥ ਹਿੱਤ ਉਸਨੇ ਆਪਣੇ ਮਨ ਵਿੱਚ ਸੋਚਿਆ ਅਤੇ ਫੈਸਲਾ ਕਰ ਲਿਆ। ਰਾਜੇ ਦੇ ਪਾਸ ਬੈਠੇ ਇੱਕ ਵਜ਼ੀਰ ਨੂੰ ਉਸਨੇ ਆਪਣੇ ਪਾਸ ਬੁਲਾਇਆ, ਉਸਨੂੰ ਇਕਾਂਤ ਵਿੱਚ ਲਿਜਾ ਕੇ ਕਿਹਾ, ਵੱਡਾ ਕਹਿਰ ਹੋਇਆ ਹੈ, ਮੈਂ ਗੁਰੂ ਜੀ ਦੀ ਕਿਰਪਾ ਨਾਲ ਇਸ ਨੂੰ ਜ਼ਿੰਦਾ ਕਰ ਦਿੰਦਾ ਹਾਂ, ਸਾਰੇ ਮੇਰੇ ਸਿੱਖ ਹੋਣ, ਸਿੱਖੀ ਪ੍ਰਗਟ ਕਰਾਂਗਾ। ਪਹਿਲਾਂ ਰਾਜਾ ਸਿੱਖ ਬਣੇ, ਫਿਰ ਵਜ਼ੀਰ ਅਤੇ ਸੈਨਾ, ਫਿਰ ਸਾਰੀ ਪ੍ਰਜਾ ਪਹੁਲ ਪੀਵੇ, ਮੇਰੀ ਇਹ ਗੱਲ ਰਾਜੇ ਨੂੰ ਦੱਸੋ। ਇਹ ਸੁਣ ਕੇ ਵਜ਼ੀਰ ਬਹੁਤ ਪ੍ਰਸੰਨ ਹੋਇਆ ਅਤੇ ਰਾਜੇ ਦੇ ਪਾਸ ਗਿਆ ਅਤੇ ਉਸਨੂੰ ਜਾ ਕੇ ਦੱਸਿਆ, ਇੱਕ ਵੱਡਾ ਸੰਤ ਆਇਆ ਹੈ, ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੈ ਅਤੇ ਇਸ ਤਰ੍ਹਾਂ ਕਹਿੰਦਾ ਹੈ, ਜੇ ਰਾਜਾ ਮੇਰਾ ਸਿੱਖ ਹੋਣਾ ਮੰਨ ਲਵੇ ਤਾਂ ਮੈਂ ਰਾਜੇ ਦੇ ਪੁੱਤਰ ਨੂੰ ਫੌਰਨ ਜਿਉਂਦਾ ਕਰ ਦਿਆਂਗਾ, ਬਾਅਦ ਵਿੱਚ ਸਾਰੇ ਮੇਰੇ ਸਿੱਖ ਹੋ ਕੇ ਸਿੱਖੀ ਪ੍ਰਗਟ ਕਰੋ। ਇਹ ਸੁਣ ਕੇ ਰਾਜੇ ਨੇ ਇੰਜ ਮਹਿਸੂਸ ਕੀਤਾ ਜਿਵੇਂ ਉਸਦੇ ਕੰਨਾਂ ਵਿੱਚ ਕਿਸੇ ਨੇ ਅੰਮ੍ਰਿਤ ਪਾ ਦਿੱਤਾ ਹੋਵੇ। ਉਸਨੇ ਕਿਹਾ, ਅਸੀਂ ਸਾਰੇ ਉਸਦੇ ਸਿੱਖ ਹੋ ਜਾਵਾਂਗੇ, ਉਹ ਸਾਡਾ ਗੁਰਦੇਵ ਹੈ, ਰਾਜਕੁਮਾਰ ਨੂੰ ਆ ਕੇ ਜੀਵਿਤ ਕਰ ਦੇਣ, ਫਿਰ ਜਿਵੇਂ ਉਹ ਆਗਿਆ ਕਰਨਗੇ ਅਸੀਂ ਸਦਾ ਹੀ ਉਹਨਾਂ ਦੀ ਆਗਿਆ ਅਨੁਸਾਰ ਸੇਵਾ ਕਰਨ ਦੀ ਅਭਿਲਾਸ਼ਾ ਰੱਖਾਂਗੇ। ਉਸ ਪ੍ਰਾਣਾਂ ਦੇ ਦਾਤੇ ਨੂੰ ਕਿਸੇ ਦੇਰ ਬਗੈਰ ਛੇਤੀ ਲਿਆਓ, ਨਹੀਂ ਤਾਂ ਅਸੀਂ ਸਾਰੇ ਆਪਣੇ ਪੁੱਤਰ ਦੇ ਨਾਲ ਹੀ ਮਰ ਜਾਵਾਂਗੇ। ਵਜ਼ੀਰ ਦੌੜ ਕੇ ਭਾਈ ਸਾਵਨ ਮੱਲ ਨੂੰ ਮਿਲਿਆ ਅਤੇ ਉਹਨਾਂ ਨੂੰ ਰਾਜੇ ਨਾਲ ਮਿਲਾ ਦਿੱਤਾ। ਚਰਨਾਂ 'ਤੇ ਵੰਦਨਾ ਕਰਕੇ ਰਾਜੇ ਨੇ ਉਹਨਾਂ ਨੂੰ ਬੜੇ ਸਨਮਾਨ ਨਾਲ ਬਿਠਾਇਆ। ਫਿਰ ਰਾਜੇ ਨੇ ਕਿਹਾ, ਸਾਡੇ ਪੁੱਤਰ ਨੂੰ ਪ੍ਰਾਣਾਂ ਵਾਲਾ ਭਾਵ ਜਿਉਂਦਾ ਕਰ ਦਿਓ, ਅਸੀਂ ਸਾਰੇ ਤੁਹਾਡੀ ਆਗਿਆ ਅਨੁਸਾਰ ਹਾਂ, ਦਿਨ ਰਾਤ ਤੁਹਾਡੀ ਸੇਵਾ ਕਰਾਂਗੇ, ਅਸੀਂ ਤੁਹਾਡੇ ਸੇਵਕ ਹਾਂ। ਤਦ ਭਾਈ ਸਾਵਨ ਮੱਲ ਨੇ ਕਿਹਾ, ਮੁਰਦੇ ਨੂੰ ਲਿਆਓ, ਭੀੜ ਸਦਾ ਹਟਾ ਦਿਓ ਅਤੇ ਸਾਰਿਆਂ ਨੂੰ ਸ਼ਾਂਤੀ ਨਾਲ ਬਿਠਾਓ, ਵਾਹਿਗੁਰੂ ਦਾ ਸਿਮਰਨ ਕਰੋ ਅਤੇ ਰੋਣਾ ਬੰਦ ਕਰੋ। ਸਤਿਗੁਰੂ 'ਤੇ ਵਿਸ਼ਵਾਸ ਕਰਕੇ ਹਿਰਦੇ ਵਿੱਚ ਧੀਰਜ ਧਾਰਨ ਕਰਕੇ ਸਭ ਪ੍ਰਸੰਨ ਹੋਵੋ। ਮਰੇ ਹੋਏ ਰਾਜੇ ਦੇ ਪੁੱਤਰ ਨੂੰ ਝੱਟ ਚੁੱਕ ਕੇ ਲਿਆਏ ਅਤੇ ਸਾਵਨ ਮੱਲ ਦੇ ਅੱਗੇ ਰੱਖ ਕੇ ਬਹੁਤ ਹੈਰਾਨ ਹੋਏ। ਰਾਜਕੁਮਾਰ ਦੇ ਮੁੱਖ ਤੋਂ ਕੱਪੜਾ ਹਟਾਇਆ ਅਤੇ ਫਿਰ ਪਾਣੀ ਮੰਗਵਾਇਆ, ਫਿਰ ਉਸ ਰੁਮਾਲ ਦੀ ਇੱਕ ਕੰਨੀ ਹੱਥ ਨਾਲ ਧੋਤੀ। ਰੁਮਾਲ ਦੀ ਕੰਨੀ ਧੋਣ ਨਾਲ ਜਿਹੜਾ ਜਲ ਨਿਕਲਿਆ ਉਸਨੂੰ ਰਾਜਕੁਮਾਰ ਦੇ ਮੂੰਹ ਵਿੱਚ ਪਾਇਆ। ਜਦ ਉਹ ਜਲ ਮੁੱਖ ਵਿੱਚ ਪਿਆ ਤਾਂ ਸਤਿਨਾਮ ਦਾ ਸ਼ਬਦ ਉਚਾਰਿਆ। ਜਦ ਫਿਰ ਰੁਮਾਲ ਨੂੰ ਮੁਰਦੇ ਦੇ ਸਿਰ ਨੂੰ ਛੁਹਾਇਆ
ਤਾਂ ਪ੍ਰਾਣ ਵਾਪਸ ਆ ਗਏ। ਜਿਵੇਂ ਸੰਜੀਵਨੀ ਬੂਟੀ ਜਲ ਨਾਲ ਘਸਾ ਕੇ ਲਛਮਣ ਦੇ ਮੂੰਹ ਵਿੱਚ ਪਾਈ ਹੋਵੇ, ਉਸ ਤਰ੍ਹਾਂ ਹੀ ਕੰਵਰ ਜੀਵਤ ਹੋ ਗਿਆ ਅਤੇ ਅੱਖਾਂ ਦੀਆਂ ਪਲਕਾਂ ਨੂੰ ਉਸਨੇ ਖੋਲ੍ਹਿਆ। ਰਾਜਾ ਉਸੇ ਵੇਲੇ ਬਾਹਾਂ ਪਸਾਰ ਕੇ ਮਿਲਿਆ ਅਤੇ ਰਾਣੀ ਨੇ ਮੁਖੜਾ ਚੁੰਮਿਆ। ਕੰਵਰ ਉਸੇ ਵੇਲੇ ਪ੍ਰਿਥਵੀ ਦਾ ਤਲ ਛੱਡ ਕੇ ਉੱਠ ਖਲੋਤਾ। ਸਾਰਿਆਂ ਦੇ ਘਰਾਂ ਵਿੱਚ ਵੱਡਾ ਆਨੰਦ ਛਾ ਗਿਆ ਅਤੇ ਅਨੇਕ ਪ੍ਰਕਾਰ ਦੇ ਮੰਗਲ ਗਾਉਣ ਲੱਗੇ। ਰਾਜੇ ਨੇ ਬਹੁਤ ਵੱਡਾ ਉਤਸ਼ਾਹ ਕੀਤਾ ਅਤੇ ਗਰੀਬਾਂ ਨੂੰ ਬਹੁਤ ਧਨ ਦਿੱਤਾ। ਪਹਿਲਾਂ ਜਿੱਥੇ ਕਿੱਥੇ ਰੌਣਾ ਧੋਣਾ ਹੋ ਰਿਹਾ ਸੀ, ਹੁਣ ਉੱਥੇ ਮਹਾਂਮੰਗਲ ਹੋ ਰਿਹਾ ਸੀ। ਰਾਜਾ ਰਾਣੀ ਆਪਣੇ ਵਜ਼ੀਰਾਂ ਸਮੇਤ ਫੌਰਨ ਭਾਈ ਸਾਵਨ ਮੱਲ ਦੇ ਅੱਗੇ ਆਏ, ਹੱਥ ਜੋੜ ਕੇ ਨਜ਼ਰਾਨੇ ਭੇਟ ਕੀਤੇ ਅਤੇ ਗਲ ਵਿੱਚ ਫੁੱਲਾਂ ਦੇ ਹਾਰ ਪਾਏ। ਚੌਰ ਚਲਾਉਂਦੇ ਸਨ, ਸ੍ਰੇਸ਼ਟ ਜਸ ਵਧਾ ਰਹੇ ਸਨ ਅਤੇ ਮੱਥਾ ਪੈਰਾਂ 'ਤੇ ਧਰ ਕੇ ਸੀਸ ਨਿਵਾ ਰਹੇ ਸਨ। ਪਾਲਕੀ ਵਿੱਚ ਬਿਠਾ ਕੇ ਆਪਣੇ ਮਹਿਲਾਂ ਅੰਦਰ ਇੱਕ ਸੁੰਦਰ ਸਥਾਨ 'ਤੇ ਲਿਆਏ, ਬੜੇ ਅਦਬ ਨਾਲ ਉਹਨਾਂ ਨੂੰ ਠਹਿਰਾਇਆ ਅਤੇ ਸਭ ਕੁਛ ਖਾਣ ਪੀਣ ਨੂੰ ਦਿੱਤਾ। ਬੜਾ ਕੀਮਤੀ ਇੱਕ ਪਲੰਘ ਡੁਹਾਇਆ ਅਤੇ ਸਾਰਿਆਂ ਨੇ ਆ ਕੇ ਵੰਦਨਾ ਕੀਤੀ। ਇਸ ਤਰ੍ਹਾਂ ਕਈ ਪ੍ਰਕਾਰ ਦੀ ਸੇਵਾ ਅਤੇ ਮਹਿਮਾ ਕੀਤੀ। ਉਹਨਾਂ ਦੇ ਇਸ ਕੌਤਕ ਨੂੰ ਵੇਖ ਕੇ ਸਾਰੇ ਹੈਰਾਨ ਸਨ ਅਤੇ ਕਹਿ ਰਹੇ ਸਨ, ਇਹਨਾਂ ਦੇ ਗੁਰੂ ਜੀ ਹਰ ਤਰ੍ਹਾਂ ਨਾਲ ਮਹਾਸਮਰੱਥ ਹਨ, ਜਿਨ੍ਹਾਂ ਨੇ ਰਾਜੇ ਦਾ ਮੁਰਦਾ ਪੁੱਤਰ ਜੀਵਿਤ ਕਰ ਦਿੱਤਾ ਹੈ। ਕੁਝ ਦਿਨਾਂ ਬਾਅਦ ਰਾਜਾ ਸਿੱਖ ਹੋ ਗਿਆ ਅਤੇ ਬਾਅਦ ਵਿੱਚ ਸਾਰੇ ਸਿੱਖੀ ਦੇ ਪੰਥ ਵਿੱਚ ਆ ਗਏ। ਵਾਹਿਗੁਰੂ ਦਾ ਸਿਮਰਨ ਕਰਕੇ ਸੁੱਖ ਪਾਉਂਦੇ ਸਨ, ਚਿੱਤ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਸਨ। ਫਿਰ ਭਾਈ ਸਾਵਨ ਮੱਲ ਨੇ ਰਾਜੇ ਨੂੰ ਕਿਹਾ, ਸਾਡਾ ਘਰ ਬਿਆਸ ਦਰਿਆ ਦੇ ਕਿਨਾਰੇ 'ਤੇ ਹੈ, ਉੱਥੇ ਲੰਮੀਆਂ ਸ਼ਤੀਰੀਆਂ ਦੀ ਬਹੁਤ ਲੋੜ ਹੈ, ਇਸ ਲਈ ਵੱਡੀ ਗਿਣਤੀ ਵਿੱਚ ਸ਼ਤੀਰੀਆਂ ਇਕੱਠੀਆਂ ਕਰੋ। ਇਹਨਾਂ ਸ਼ਤੀਰੀਆਂ ਦੇ ਫਿਰ ਚੰਗੀ ਤਰ੍ਹਾਂ ਵੇੜੇ ਬੰਨ੍ਹ ਕੇ ਦਰਿਆ ਬਿਆਸ ਦੇ ਪਾਣੀ ਵਿੱਚ ਸੁੱਟ ਦਿਓ। ਕੁਝ ਤਾਰੂ ਮਨੁੱਖਾਂ ਨੂੰ ਨਾਲ ਭੇਜੋ ਤਾਂ ਕਿ ਹੌਲੀ ਹੌਲੀ ਤਰ ਕੇ ਵਹੀਰ ਪਾਉਣ, ਭਾਵ ਚੱਲਦੇ ਜਾਣ। ਗੋਇੰਦਵਾਲ ਨਗਰ ਦੇ ਕਿਨਾਰੇ 'ਤੇ ਜਾ ਕੇ ਸਾਰੀਆਂ ਲੱਕੜਾਂ ਨੂੰ ਬਾਹਰ ਕੱਢ ਲੈਣਗੇ। ਹਰੀਪੁਰ ਦੇ ਰਾਜੇ ਨੇ ਇਸ ਤਰ੍ਹਾਂ ਸੁਣ ਕੇ ਬਹੁਤ ਆਦਮੀ ਲੱਕੜਾਂ ਕੱਟਣ ਵਾਸਤੇ ਲਾ ਦਿੱਤੇ। ਬਹੁਤ ਲੱਕੜੀ ਇਕੱਠੀ ਕਰਵਾ ਕੇ ਤਰਖਾਣਾ ਪਾਸੋਂ ਤਛਵਾ ਕੇ, ਚਰਵਾ ਕੇ ਅਤੇ ਕਢਵਾ ਕੇ, ਭਾਵ ਛਤੀਰੀਆਂ ਬਣਾ ਕੇ ਤਿਆਰ ਕਰਵਾ ਲਈ। ਉਹਨਾਂ ਛਤੀਰੀਆਂ ਦੇ ਫਿਰ ਵੇੜੇ ਬੰਨ੍ਹ ਕੇ ਕੁਝ ਮਨੁੱਖ ਨਾਲ ਦੇ ਕੇ ਦਰਿਆ ਬਿਆਸਾ ਵਿੱਚ ਠੇਲ ਦਿੱਤੇ। ਵੱਡੀ ਗਿਣਤੀ ਵਿੱਚ ਲੱਕੜਾਂ ਦੇ ਵੇੜੇ ਗੋਇੰਦਵਾਲ ਆ ਪਹੁੰਚੇ। ਜਦ ਗੁਰੂ ਜੀ ਨੇ ਲੱਕੜਾਂ ਦੇ ਵੇੜਿਆਂ ਨੂੰ ਵੇਖਿਆ ਤਾਂ ਉਹਨਾਂ ਨੇ ਬਾਹਰ ਕਢਵਾ ਲਏ ਅਤੇ ਆਪ ਖੜ੍ਹੇ ਹੋ ਕੇ ਲੱਕੜੀ ਵੰਡ ਦਿੱਤੀ। ਜਿੰਨੀ ਜਿੰਨੀ ਕੋਈ ਲੱਕੜ ਚਾਹੁੰਦਾ ਸੀ ਓਨੀ ਓਨੀ ਉਸਨੂੰ ਦੇ ਦਿੱਤੀ ਅਤੇ ਉਹ ਲੈ ਕੇ ਆਪਣੇ ਆਪਣੇ ਥਾਂ ਚਲੇ ਗਏ। ਸਾਰੀਆਂ ਜਾਤਾਂ ਦੇ ਸਿੱਖਾਂ ਨੇ ਲੱਕੜੀ ਲੈ ਕੇ ਆਪਣੇ ਘਰ ਬਣਾ ਲਏ। ਜਿਹੜੇ ਹੋਰ ਵੀ ਕੋਈ ਉਸ ਨਗਰ ਵਿੱਚ ਵਸਣਾ ਚਾਹੁੰਦਾ ਸੀ, ਗੁਰੂ ਜੀ ਨੇ ਉਸਨੂੰ ਵੀ ਲੱਕੜੀ ਦੇ ਦਿੱਤੀ। ਘਰਾਂ ਦੀ ਜ਼ਮੀਨ ਵੇਖ ਕੇ ਗੁਰੂ ਜੀ ਖੜ੍ਹੇ ਹੋ ਗਏ, ਲੋੜ ਅਨੁਸਾਰ ਸਾਰਿਆਂ ਨੂੰ ਵੰਡ ਦਿੱਤੀ ਅਤੇ ਸਾਰੇ ਲੋਕ ਵੇਖ ਕੇ ਬਹੁਤ ਪ੍ਰਸੰਨ ਹੋਏ। ਜਿਹੜੀ ਜਿਹੜੀ ਜ਼ਮੀਨ ਗੁਰੂ ਜੀ ਨੇ ਉਹਨਾਂ ਨੂੰ ਦਿੱਤੀ ਸੀ, ਉਹਨਾਂ ਲੋਕਾਂ ਨੇ ਮੱਲ ਲਈ ਅਤੇ ਆਪ ਆਪਣੇ ਆਪਣੇ ਘਰ ਬਣਾ ਲਏ। ਇਸ ਤਰ੍ਹਾਂ ਸਾਰੇ ਲੋਕ ਸ਼੍ਰੀ ਗੋਬਿੰਦਵਾਲ ਸਾਹਿਬ ਵਿੱਚ ਚਿੰਤਾ ਰਹਿਤ ਹੋ ਕੇ ਵਸੇ। ਉੱਧਰ ਭਾਈ ਸਾਵਨ ਮੱਲ ਨੇ ਹਰੀਪੁਰ ਵਿੱਚ ਬੜੇ ਅਦਬ ਨਾਲ ਆਪਣਾ ਵਾਸਾ ਕਰ ਲਿਆ, ਜਿੱਥੇ ਉਸਦੀ ਬਹੁਤ ਵੱਡੀ ਮਾਨਤਾ ਹੁੰਦੀ ਸੀ। ਜਦ ਰਾਜਾ ਹੀ ਉਸਦੇ ਚਰਨ ਧੋਂਦਾ ਸੀ ਤਾਂ ਹੋਰਨਾਂ ਦੀ ਗਿਣਤੀ ਕੀ ਕੀਤੀ ਜਾਵੇ। ਲੋਕਾਂ ਦੇ ਸਮੂਹ ਮਿਲ ਮਿਲ ਕੇ ਵੰਦਨਾ ਕਰਦੇ ਸਨ, ਹੱਥ ਜੋੜ ਕੇ ਬਹੁਤ ਪ੍ਰੇਮ ਕਰਦੇ ਸਨ। ਜੋ ਵੀ ਕਾਮਨਾ ਧਾਰਨ ਕਰਕੇ ਆ ਕੇ ਮੰਗਦੇ ਸਨ, ਉਸ ਕਾਮਨਾ ਨੂੰ ਰੁਮਾਲ ਨਾਲ ਪੂਰੀ ਕਰ ਦਿੰਦੇ ਸਨ। ਕਈ ਪੁੱਤਰ ਅਤੇ ਧਨ ਦੀ ਕਾਮਨਾ ਕਰਦੇ ਸਨ ਅਤੇ ਕਈ ਸਰੀਰ ਦੀ ਅਰੋਗਤਾ ਦੀ ਕਾਮਨਾ ਕਰਦੇ ਸਨ। ਇਹੋ ਜਿਹੀਆਂ ਕਈ ਹੋਰ ਕਾਮਨਾਵਾਂ ਵੀ ਕਰਦੇ ਸਨ। ਜਦ ਪੂਰੀਆਂ ਹੋ ਜਾਂਦੀਆਂ ਸਨ ਤਾਂ ਬਹੁਤ ਪ੍ਰਸੰਨ ਹੋ ਜਾਂਦੇ ਸਨ। ਕਈ ਪ੍ਰਕਾਰ ਦੇ ਨਜ਼ਰਾਨੇ ਉਹਨਾਂ ਦੇ ਚਰਨਾਂ 'ਤੇ ਅਰਪਣ ਕਰਦੇ ਸਨ ਅਤੇ ਸਾਰੇ ਦੇਸ਼ ਦੇ ਲੋਕ ਜਸ ਉਚਾਰਨ ਕਰਦੇ ਸਨ। ਭਾਈ ਸਾਵਨ ਮੱਲ ਦੀ ਆਪਣੀ ਸਿੱਖੀ ਫੈਲੀ ਹੋਈ ਸੀ, ਲੋਕ ਕਰਾਮਾਤਾਂ ਵੇਖ ਵੇਖ ਹੈਰਾਨ ਰਹਿ ਰਹੇ ਸਨ। ਇਸ ਤਰ੍ਹਾਂ ਜਦ ਬਹੁਤ ਉੱਚੀ ਪਦਵੀ 'ਤੇ ਪਹੁੰਚ ਗਏ ਤਾਂ ਚਿੱਤ ਵਿੱਚ ਇਸ ਤਰ੍ਹਾਂ ਸੋਚਣ ਲੱਗੇ, ਗੁਰੂ ਜੀ ਦਾ ਸਾਰਾ ਕੰਮ ਸੰਵਰ ਗਿਆ ਹੈ, ਬਹੁਤ ਲੱਕੜੀ ਮੈਂ ਭੇਜ ਦਿੱਤੀ ਹੈ, ਨਗਰ ਦੇ ਸਾਰੇ ਘਰ ਤਿਆਰ ਹੋ ਜਾਣਗੇ, ਬਾਅਦ ਵਿੱਚ ਕੁਝ ਬਾਕੀ ਰਹਿ ਜਾਣਗੇ, ਹੁਣ ਮੇਰੇ ਵਾਸਤੇ
ਇਹ ਉਚਿਤ ਹੈ ਕਿ ਗੋਇੰਦਵਾਲ ਨੂੰ ਚੱਲਾਂ ਅਤੇ ਸਤਿਗੁਰੂ ਜੀ ਦੇ ਚਰਨ ਕਮਲਾਂ ਦੇ ਦਰਸ਼ਨ ਕਰਾਂ। ਤਾਂ ਵੀ ਉੱਥੇ ਜਾਣ ਵਿੱਚ ਇੱਕ ਚਿੰਤਾ ਹੈ ਕਿ ਇਸ ਰੁਮਾਲ ਕਰਕੇ ਹੀ ਮੈਂ ਕਰਾਮਾਤੀ ਹਾਂ, ਜੇ ਮੈਂ ਗੁਰੂ ਜੀ ਦੇ ਪਾਸ ਜਾਵਾਂਗਾ ਤਾਂ ਉਹ ਰੁਮਾਲ ਲੈ ਲੈਣਗੇ, ਕਿਉਂਕਿ ਉਹ ਸਮਝਣਗੇ ਕਿ ਜਿਸ ਕੰਮ ਵਾਸਤੇ ਇਹ ਦਿੱਤਾ ਸੀ ਉਹ ਕੰਮ ਪੂਰਾ ਹੋ ਗਿਆ ਹੈ। ਮੈਂ ਫਿਰ ਸ਼ਕਤੀਹੀਨ ਹੋ ਜਾਵਾਂਗਾ, ਫਿਰ ਬਾਅਦ ਵਿੱਚ ਕੋਈ ਵੀ ਮੇਰਾ ਇੱਜ਼ਤ ਮਾਣ ਨਹੀਂ ਕਰੇਗਾ, ਗੁਰੂ ਜੀ ਦੀ ਵਡਿਆਈ ਪ੍ਰਗਟ ਹੋਵੇਗੀ ਅਤੇ ਮੈਂ ਆਮ ਲੋਕਾਂ ਵਰਗਾ ਹੋ ਜਾਵਾਂਗਾ। ਇੱਥੇ ਰਹਿਣ ਨਾਲ ਹੀ ਗੱਲ ਬਣਦੀ ਹੈ, ਮੈਨੂੰ ਵੇਖ ਕੇ ਬਹੁਤ ਲੋਕ ਪੂਜਾ ਕਰਦੇ ਹਨ, ਰਾਜੇ ਤੋਂ ਲੈ ਕੇ ਆਮ ਲੋਕਾਂ ਤੱਕ ਸਾਰੇ ਮੇਰੀ ਬਹੁਤ ਸੇਵਾ ਕਰਦੇ ਹਨ ਅਤੇ ਮੈਨੂੰ ਅਨੇਕ ਪ੍ਰਕਾਰ ਦੇ ਨਜ਼ਰਾਨੇ ਭੇਟ ਕਰਦੇ ਹਨ। ਗੋਇੰਦਵਾਲ ਜਾ ਕੇ ਮੈਨੂੰ ਕੀ ਮਿਲਣਾ ਹੈ? ਇਸ ਥਾਂ ਹੀ ਗੁਰੂ ਬਣ ਕੇ ਰਹਿੰਦਾ ਹਾਂ, ਜੋ ਕੁਝ ਵੀ ਚਾਹੁੰਦਾ ਹਾਂ ਕਰਾਮਾਤ ਕਾਰਨ ਪ੍ਰਾਪਤ ਕਰ ਲੈਂਦਾ ਹਾਂ ਅਤੇ ਮੇਰੀ ਕੀਰਤੀ ਸਾਰੇ ਜਹਾਨ ਵਿੱਚ ਮਸ਼ਹੂਰ ਹੋਈ ਹੈ। ਇਸ ਤਰ੍ਹਾਂ ਚਿੱਤ ਵਿੱਚ ਦ੍ਰਿੜ ਕਰਕੇ ਉੱਥੇ ਹੀ ਠਹਿਰ ਗਿਆ। ਇਹ ਸੋਚਿਆ ਕਿ ਮੈਂ ਹੁਣ ਗੋਇੰਦਵਾਲ ਨਹੀਂ ਜਾਵਾਂਗਾ। ਉੱਥੇ ਰਹਿੰਦਿਆਂ ਜਦ ਕਈ ਮਹੀਨੇ ਬੀਤ ਗਏ ਤਾਂ ਵੱਡੇ ਅੰਤਰਜਾਮੀ ਗੁਰੂ ਜੀ ਜਾਣ ਗਏ ਕਿ ਉਹ ਵਿਕਾਰਾਂ ਵਾਲਾ ਹੋ ਗਿਆ ਹੈ। ਉਹਨਾਂ ਨੇ ਉਸੇ ਵੇਲੇ ਉਸਨੂੰ ਇੱਕ ਹੁਕਮਨਾਮਾ ਭੇਜਿਆ। ਹੁਕਮਨਾਮਾ ਪੜ੍ਹ ਕੇ ਝੂਠਾ ਬਹਾਨਾ ਲਿਖ ਦਿੱਤਾ, ਮੈਨੂੰ ਰਾਜਾ ਆਉਣ ਨਹੀਂ ਦਿੰਦਾ, ਕੁਝ ਦਿਨਾਂ ਬਾਅਦ ਮੈਂ ਆਪ ਜੀ ਦੇ ਦਰਸ਼ਨ ਕਰਾਂਗਾ। ਸਤਿਗੁਰੂ ਜੀ ਨੇ ਜਦ ਜਾਣਿਆ ਕਿ ਬਹਾਨਾ ਕੀਤਾ ਹੈ ਤਾਂ ਉਹਨਾਂ ਨੇ ਆਦੇਸ਼ ਕੀਤਾ, ਹੇ ਕਰਾਮਾਤੀ ਰੁਮਾਲ, ਸਾਨੂੰ ਤੂੰ ਗੋਇੰਦਵਾਲ ਚਾਹੀਦਾ ਹੈ, ਇਸ ਲਈ ਫੌਰਨ ਚੱਲ ਕੇ ਆ ਜਾ। ਗੁਰੂ ਜੀ ਦੇ ਚਿਤਾਰਦਿਆਂ ਹੀ ਰੁਮਾਲ ਗੁਰੂ ਜੀ ਦੇ ਪਾਸ ਪਹੁੰਚ ਗਿਆ ਅਤੇ ਸਾਵਣ ਮੱਲ ਖਾਲੀ ਰਹਿ ਗਿਆ। ਗੁਰੂ ਜੀ ਦੀ ਗਤੀ ਵੇਖ ਕੇ ਬਹੁਤ ਦੁਖੀ ਹੋਇਆ, ਸੋਚਿਆ ਆਗਿਆ ਭੰਗ ਕਰਕੇ ਮੈਂ ਵੱਡਾ ਕੁਕਰਮ ਕਮਾਇਆ ਹੈ। ਦੋ ਚਾਰ ਦਿਨ ਅਜਿਹੀ ਭੈੜੀ ਦਸ਼ਾ ਵਿੱਚ ਬੀਤੇ, ਫਿਰ ਮਨ ਵਿੱਚ ਇਸ ਤਰ੍ਹਾਂ ਸਮਝਿਆ, ਰਾਜਾ ਰਾਣੀ ਵਜ਼ੀਰ ਪਰਜਾ ਆਦਿ ਸਭ ਛੱਡ ਕੇ ਹੁਣ ਮੈਂ ਚੱਲ ਕੇ ਗੁਰੂ ਜੀ ਦੇ ਚਰਨਾਂ 'ਤੇ ਜਾ ਕੇ ਡਿੱਗਦਾ ਹਾਂ, ਸਾਰੀ ਭੁੱਲ ਬਖਸ਼ਾਉਂਦਾ ਹਾਂ ਅਤੇ ਮਨ ਵਿੱਚ ਕੁਝ ਨਹੀਂ ਲਿਆਉਂਦਾ ਹਾਂ, ਸਾਰੀ ਸੰਗਤ ਦੇ ਜੁੜਿਆਂ ਚਰਨਾਂ 'ਤੇ ਮੱਥਾ ਟੇਕਾਂਗਾ ਅਤੇ ਸਥਿਰ ਹੋ ਕੇ ਬੇਨਤੀ ਕਰਾਂਗਾ। ਵੱਡਿਆਂ ਦੇ ਅਗਨੀ ਰੂਪੀ ਗੁੱਸੇ ਨੂੰ ਬੇਨਤੀ ਰੂਪ ਪਾਣੀ ਨਾਲ ਠੰਡਾ ਕਰਾਂਗਾ। ਸ਼ਾਂਤੀ ਕਿਸੇ ਹੋਰ ਉਪਾਅ ਨਾਲ ਪ੍ਰਾਪਤ ਨਹੀਂ ਹੋਣੀ, ਜੇ ਕੋਈ ਵਲ ਛਲ ਕਰਾਂਗਾ ਤਾਂ ਮਾਨੋ ਅੱਗ ਉੱਤੇ ਘਿਓ ਪਾਉਣ ਬਰਾਬਰ ਹੋਵੇਗਾ। ਇਹ ਮਤ ਦ੍ਰਿੜ ਕਰਕੇ ਰਾਜੇ ਨੂੰ ਕਿਹਾ, ਸਾਡੇ ਵੱਡੇ ਗੋਇੰਦਵਾਲ ਪ੍ਰਗਟ ਹਨ, ਉਹਨਾਂ ਦੀ ਕਿਰਪਾ ਪਾ ਕੇ ਮੈਂ ਇੱਥੇ ਆ ਕੇ ਵਸਿਆ ਸੀ ਅਤੇ ਸਭ ਨੂੰ ਸੁੱਖਾਂ ਦੀ ਦਾਤ ਦਿੱਤੀ ਸੀ। ਹੁਣ ਮੈਂ ਉਹਨਾਂ ਦੇ ਦਰਸ਼ਨ ਕਰਨ ਚੱਲਿਆ ਹਾਂ, ਤੁਸੀਂ ਵੀ ਚੱਲੋ ਅਤੇ ਉਹਨਾਂ ਦੇ ਚਰਨ ਕਮਲ ਪਰਸੋ। ਉਹਨਾਂ ਦਾ ਮੇਲ ਅਤ ਪਵਿੱਤਰ ਹੈ, ਜਿਸ ਕਾਰਨ ਲੋਕ ਪਰਲੋਕ ਭਲਾ ਹੋ ਜਾਂਦਾ ਹੈ। ਉੱਤਮ ਨਜ਼ਰਾਨੇ ਲੈ ਲਵੋ ਅਤੇ ਗੁਰੂ ਜੀ ਨੂੰ ਪ੍ਰਸੰਨ ਕਰਕੇ ਸੁੱਖ ਪ੍ਰਾਪਤ ਕਰੋ। ਸਾਰੀਆਂ ਰਾਣੀਆਂ, ਅਮੀਰ, ਵਜ਼ੀਰ ਅਤੇ ਸੈਨਾ, ਪਰਜਾ ਆਦਿ ਸਭ ਨੂੰ ਨਾਲ ਲੈ ਲਓ। ਰਾਜੇ ਨੇ ਹੱਥ ਜੋੜ ਕੇ ਭਾਈ ਸਾਵਣ ਮੱਲ ਦੀ ਗੱਲ ਮੰਨ ਲਈ ਅਤੇ ਸਾਰਿਆਂ ਨੂੰ ਨਾਲ ਲੈ ਕੇ ਜਾਣ ਨੂੰ ਤਿਆਰ ਹੋ ਗਿਆ। ਸਾਵਣ ਮੱਲ ਵਾਸਤੇ ਪਾਲਕੀ ਲਿਆਂਦੀ ਅਤੇ ਹਾਥੀਆਂ ਘੋੜਿਆਂ 'ਤੇ ਨਵੇਂ ਸਾਜ਼ ਕੱਸ ਲਏ। ਮਹਾਰਾਣੀ ਅਤੇ ਹੋਰ ਰਾਣੀਆਂ ਡੋਲੀਆਂ ਵਿੱਚ ਬੈਠ ਗਈਆਂ ਅਤੇ ਚੱਲ ਕੇ ਬਹੁਤ ਪ੍ਰਸੰਨ ਹੋਈਆਂ। ਸਾਰਿਆਂ ਦੇ ਮਨ ਵਿੱਚ ਬੜਾ ਉਮਾਹ ਸੀ, ਨਿਪੁੰਨ ਗੁਰੂ ਜੀ ਦੇ ਦਰਸ਼ਨ ਕਰਾਂਗੇ। ਹੌਲੀ ਹੌਲੀ ਚੱਲਦੇ ਸਾਰਾ ਪਿੰਡਾਂ ਮੁਕਾ ਲਿਆ ਅਤੇ ਗੋਬਿੰਦਵਾਲ ਨਗਰੀ ਵੱਲ ਆ ਗਏ, ਜਿੱਥੇ ਸਤਿਗੁਰੂ ਜੀ ਬਿਰਾਜਮਾਨ ਸਨ। ਫਿਰ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਕੁਝ ਸ਼ਰਮਿੰਦਾ ਹੋਇਆ, ਉਹਨਾਂ ਦੇ ਪਾਸ ਚਲਾ ਗਿਆ। ਗੁਰੂ ਜੀ ਦੇ ਚਰਨ ਕਮਲਾਂ 'ਤੇ ਸਿਰ ਧਰ ਕੇ ਵੰਦਨਾ ਕਰਨ ਨਾਲ ਦਿਲ ਵਿੱਚ ਪ੍ਰੇਮ ਦਾ ਪ੍ਰਕਾਸ਼ ਹੋਇਆ। ਮੈਂ ਆਪ ਜੀ ਦਾ ਸਿੱਖ ਅਤੇ ਪੁੱਤਰ ਬਰਾਬਰ ਸੇਵਕ ਹਾਂ, ਸਦਾ ਹੀ ਹਿਰਦੇ ਵਿੱਚ ਇੱਕ ਆਸ ਰਹਿੰਦੀ ਹੈ, ਛੋਟੇ ਵਿਗਾੜਦੇ ਹਨ, ਵੱਡੇ ਸੁਧਾਰ ਦਿੰਦੇ ਹਨ, ਮੈਨੂੰ ਆਪਣਾ ਜਾਣ ਕੇ ਮੁਆਫ਼ ਕਰ ਦਿਓ। ਸਿੱਖਿਆ ਦੇ ਕੇ ਪੁੱਤਰ ਨੂੰ ਦਿਲਾਸਾ ਦਿਓ, ਮੇਰਾ ਕੋਈ ਵੀ ਔਗਣ ਆਪਣੇ ਮਨ ਵਿੱਚ ਨਾ ਧਾਰਨ ਕਰੋ। ਸਿੱਖ, ਸੇਵਕ ਅਤੇ ਪੁੱਤਰ ਕੁਝ ਵਿੱਚ ਖੋਟ ਵੇਖ ਕੇ ਵੱਡਿਆਂ ਵਿੱਚ ਲਾਜ ਪੈਦਾ ਹੁੰਦੀ ਹੈ, ਪਰ ਆਪਣਾ ਧਰਮ ਜਾਣ ਕੇ ਬਖਸ਼ ਦਿੰਦੇ ਹਨ। ਤੁਸੀਂ ਜਿਹੜੇ ਹਰ ਪ੍ਰਕਾਰ ਅੰਤਰਜਾਮੀ ਹੋ, ਮੈਂ ਹੋਰ ਕੀ ਕਹਾਂ, ਤੁਸੀਂ ਸਭ ਜਾਣਦੇ ਹੋ। ਇਹ ਕਹਿ ਕੇ ਦੋਵੇਂ ਹੱਥ ਜੋੜ ਕੇ ਖੜ੍ਹਾ ਰਿਹਾ। ਕਿਰਪਾ ਦੇ ਸਾਗਰ ਸਤਿਗੁਰੂ ਜੀ ਵੇਖ ਕੇ ਮੁਸਕਰਾਏ ਅਤੇ ਕਿਰਪਾ ਕਰਕੇ ਬੋਲੇ, ਮੇਰੇ ਜਿਹੜੇ ਸਿੱਖ, ਸੇਵਕ ਅਤੇ ਪੁੱਤਰ ਹਨ, ਮੈਂ ਉਹਨਾਂ ਦਾ ਕਲਿਆਣ ਕਰਨਾ ਚਾਹੁੰਦਾ ਹਾਂ। ਤੇਰੇ ਮਨ ਵਿੱਚ ਹੰਕਾਰ ਦਾ ਰੋਗ ਵੱਧ ਗਿਆ ਸੀ, ਉਸ ਰੋਗ ਨੂੰ ਦੂਰ ਕਰਨ ਹਿੱਤ ਮੈਨੂੰ ਇਸ ਤਰ੍ਹਾਂ ਕਰਨਾ ਪਿਆ ਹੈ। ਚਿੱਤ ਵਿੱਚ ਚਿੰਤਾ ਕਰਕੇ
रुमाल वापस ले लिया, पर हुण भी तैनूं बहुत कुछ दान देंगा। देश हरिपुर राजे समेत सारी संगत तैनूं दे दित्ती है, गुरु बन के सुख भोगो, मेरी दात कदे भी घटेगी नहीं, कुशल प्रसन्न रहो अते सब कुछ पाओ, फिर परलोक विच भी मैं तैनूं अपने नेड़े कर लिया है। निरपय हो के फिरो, सब भूत प्रेत अते डैणा आदि सब तेरे अधीन रहणगे। जे शक्ति युक्त भी अपनी शक्ति नूं गुप्त रखेगा तो मेरिया सब बख्शिशा तेरे पास आ जाणगियां, जिवें चित विच चाहो उन्हां पासों सेवा कराओ, तेरी आग्या नूं कोई मिटा नहीं सकेगा, सारे दिन रात तेरी सेवा करनगे, मेरी सेवा करन करके तू ये फल प्राप्त किया है। गुरु बन के सब पासों चरणा की पूजा कराओ अते होर कोई शंका मन विच ना लियाओ। मेरे रुमाल विच सब सिद्धियां भरिया हैं, तेरा मन उन्हां सिद्धियां विच ही मगन हो गया, उन्हां करके तेरे मन विच हंकार आ गया ते भगती मार्ग नूं भुल गया, इस कारण परलोक की गति विगड़ जानी सी, इस करके मैं सारिया शक्तियां वापस ले लिया। मैं हर तरह नाल तेरी रक्षा की है, हुण सदा ही सतनाम का सिमरन करो। इस तरह अपना जान के श्री गुरु अमरदास जी ने भाई सावन मल नूं दोहां लोकां दा सुख बख्शिया। धन धन श्री गुरु अमरदास जी हन जिन्हां दा सिमरन करन नाल सारे दुख दूर हो जांदे हन। होईयां भुल्लां चुक्कां दी खिमा बख्शणी जी, दास नूं आग्या दिओ। वाहिगुरू जी का खालसा, वाहिगुरू जी की फतेह।